ਕੋਈ ਬਣਦਾ ਸ਼ੇਰ ਹੋਰ ਸਾਡੇ ਤੇ ਵੀ ਬਣੇ ਆ ਐਡਾ ਕਿਹੜਾ ਸ਼ਾਇਰ ਹੀੜਾ ਤੁਹਾਡੇ ਦੇ ਖੱਜਲ ਹੁੰਦਾ ਰਿਹਾ ਸੋਹਣਾ ਹੱਥ ਨਾ ਆਪਣੇ ਥੂਹ ਕੌੜੀ ਖੱਟੇ ਕਹਿਣ ਅੰਗੂਰ ਭਾਗਾਂ ਵਾਲੀਆਂ ਮਾਵਾਂ ਪੁੱਤ ਜਿਨ੍ਹਾਂ ਦੇ ਮਜ਼ਦੂਰ ਬੱਲੇ ਵੀ ਬੱਲੇ ਕਾਲ ਕੀ ਹਾਲ ਚਾਲ ਨੇ ਆਈ ਹੋਪ ਤੁਸੀਂ ਠੀਕ ਠਾਕ ਹੋਵੋਗੇ ਅੱਜ ਆਪਾਂ ਜਿਹੜੀ ਰਿਐਕਸ਼ਨ ਵੀਡੀਓ ਲੈ ਕੇ ਆਇਆ ਇਹ ਬਾਈ ਹੁਣਾਂ ਦੀ ਆਪਾਂ ਪੁਰਾਣੀ ਵੀਡੀਓ 'ਤੇ ਰਿਐਕਸ਼ਨ ਕੀਤਾ ਸੀ ਪਹਿਲੋਂ ਇੱਕ ਪਿੰਡ ਦਾ ਰੇਡੀਓ ਬਾਈ ਹੁਣਾਂ ਦੀ ਅਤੇ ਉਹ ਜਿਹ 'ਚ ਲੋਟਰੀ ਵਾਲੀ 'ਤੇ ਅਤੇ ਬਹੁਤ ਪਿਆਰ ਮਿਲਿਆ ਮੈਂ ਸ਼ੋਰਟ ਵੀਡੀਓ ਇੰਸਟਾ 'ਤੇ ਵੀ ਪਾਈ ਫੇਸਬੁੱਕ 'ਤੇ ਵੀ ਪਾਈ ਅਤੇ ਬਹੁਤ ਪਿਆਰ ਮਿਲਿਆ ਹੈ ਨਾ ਅਤੇ ਅੱਜ ਬਾਈ ਹੁਣਾਂ ਦੀ ਕੱਲ੍ਹ ਦੀ ਇੱਕ ਨਵੀਂ ਵੀਡੀਓ ਆਈ ਆ ਕਮਜ਼ੋਰ ਮਜ਼ਦੂਰਾਂ ਦੇ ਬਹਾਨੇ ਸੁਣੋ ਅਤੇ ਆਓ ਦੇਖਦੇ ਹਾਂ ਕੀ ਗੱਲਬਾਤ ਕਰਦੇ ਆ ਕਮਜ਼ੋਰ ਮਜ਼ਦੂਰਾਂ ਦੇ ਬਹਾਨੇ ਅਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਅਤੇ ਬਾਕੀ ਜਿਨ੍ਹਾਂ ਬਾਈਆਂ ਨੂੰ ਇਹਨਾਂ ਦੀ ਵੀਡੀਓ ਵਧੀਆ ਲੱਗਦੀ ਆ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਪਾਂ ਇੱਦਾਂ ਦੀਆਂ ਫਨੀ ਜਿਹੜੇ ਵੀ ਬਾਈ ਵੀਡੀਓ ਕਰਦੇ ਆਪਾਂ ਰਿਐਕਸ਼ਨ ਕਰਿਆ ਕਰਾਂਗੇ ਬਸ ਤੁਸੀਂ ਦੱਸ ਦਿਆ ਕਰੋ ਕਿ ਤੁਹਾਨੂੰ ਕਿਹੜੇ ਬਾਈ ਦੀ ਜ਼ਿਆਦਾ ਵੀਡੀਓ ਘੈਂਟ ਲੱਗਦੀ ਆਪਾਂ ਉੱਤੇ ਰਿਐਕਸ਼ਨ ਲੈ ਕੇ ਆਇਆ ਕਰਾਂਗੇ ਅਤੇ ਬਾਕੀ ਗੱਲ ਆਪਾਂ ਬਾਅਦ ਕਰਦੇ ਪਹਿਲੇ ਦੇਖਦੇ ਬਾਈ ਉਹਨਾਂ ਦੀ ਵੀਡੀਓ ਸਟਾਰਟਿੰਗ ਬਾਈ ਜਿਹੜੀ ਬਹੁਤ ਘੈਂਟ ਕਰਦੇ ਮਿਊਜ਼ਿਕ 'ਚ ਸ਼ਕਤੀ ਦੇ ਲਾ ਵੀ ਠੇਕੇਦਾਰਾ ਉਹ ਗੁਰੂ ਆਪਾਂ ਨੂੰ 4 ਮਹੀਨੇ ਹੋ ਗਏ ਆ ਇੱਥੇ ਹੀ ਫਸੇ ਰਹਿਣਾ ਵਾ ਤੇ ਕੀ ਕਰਾਂ ਕੱਲਾ ਮੈਂ ਫਾ ਲੀਲਾ ਏਦਾਂ ਹੋ ਗਏ ਵੱਡੇ ਵੱਡੇ ਪ੍ਰੋਜੈਕਟ ਆਪਣੇ ਬੜੇ ਬੜੇ ਪ੍ਰੋਜੈਕਟਾਂ ਨੂੰ ਗਾੜੀ ਕਿਤੇ ਲੰਕਾ ਬਣਾਉਣੀ ਆ ਆਪਾਂ ਪ੍ਰੋਜੈਕਟ ਇਹੋ ਹੀ ਕੁਝ ਕਰਨਾ ਵਾ ਆਪਾਂ ਸਾਰੀ ਜ਼ਿੰਦਗੀ ਜਿਹੜਾ ਕੰਮ ਸਿੱਖ ਲਿਆ ਵਾ ਬਸ ਸਾਨੂੰ ਨਾ ਕਾਮਯਾਬ ਹੁੰਦਾ ਹੀ ਉਹ ਮੈਨੂੰ ਸਿਖਾ ਕੰਮ ਵੇਖੀ ਮੈਂ ਇੱਟਾਂ ਦੇ ਇੱਟਾਂ ਥੱਪਦਾ ਪੁੱਤ ਕਹਿਣਾ ਸੌਖਾ ਵਾ ਜਦੋਂ ਕੰਮ ਕਰਨੇ ਪੈਂਦੇ ਨਾ ਉਦੋਂ ਪਤਾ ਲੱਗਦਾ ਵਾ ਕਿੱਦਾਂ ਹੁੰਦੇ ਆ 2000 ਨਾ ਇੱਟ ਥੱਪੀ ਨਾ ਮੈਂ ਮੇਰਾ ਨਾਂ ਵਟਾ ਦੀ ਜਾ ਗਾੜੀ ਤੇ ਬਾਬਾ ਵਿਸ਼ਕਰਮਾ ਵਾ ਤੂੰ ਸਾਰੇ ਬੰਨੇ ਕਰੀ ਜਾਏਗਾ ਤੂੰ ਗੁਰੂਆ ਤੇਰਾ ਤੇ ਸੂਤਰ ਜਿਹਾ ਨੀ ਸੈੱਟ ਆਉਣ ਡਿਆ ਇਹ ਤੂੰ ਵੀ ਇਹਨੂੰ ਐ ਛੇੜੀ ਜਾਣਾਗਾ ਥੱਪ ਦੇ ਰੱਖ ਮਸਾਲਾ ਤੈਨੂੰ ਪਤਾ ਵੀ ਆ ਸੂਤਰ ਕੀ ਹੁੰਦਾ ਉਹ ਪਤਾ ਮੈਨੂੰ ਸੂਤਰ ਕੀ ਹੁੰਦਾ ਵਾ ਸੂਤਰ ਆਵੇ ਤੇ ਫੇਰ ਹੀ ਹੁੰਦਾ ਕੰਮ ਸਾਰੇ ਸੂਤਰ ਦੇ ਨਾਲ ਹੀ ਹੁੰਦੇ ਕੰਮ ਮੈਂ ਹਿਸਾਬ ਲਾਇਆ ਵਾ ਇਹ ਮਿਸਤਰੀ ਜਿਹੜੇ ਹੁੰਦੇ ਅੰਨੇ ਹੀ ਹੁੰਦੇ ਅੰਨੇ ਕਿਉਂ ਹੁੰਦੇ ਅੰਨੇ ਹੀ ਹੁੰਦੇ ਆ ਜਿੰਨੇ ਨਾ ਹੋ ਤੇ ਤੁਸੀਂ ਸੂਤਰ ਨਾਲ ਕੋਈ ਇੱਟਾ ਲਾਓ ਨੁੱਕਰ ਨਾਲ ਨੁੱਕਰ ਜੋੜ ਕੇ ਲਾਈ ਜਾਇਆ ਕਰੋ ਸੌਖਾ ਨੁੱਕਰ ਨਾਲ ਨੁੱਕਰ ਚੱਲ ਸਾਲ ਫੜਾ ਗਾ ਮੇਰੀ ਉਹ ਇਹਨੂੰ ਸਾਲ ਨਾ ਕਿਆ ਕਰੋ ਕੀ ਕਿਆ ਕਰੀਏ ਫਿਰ ਇਹ ਤਾਂ ਤੁਹਾਡੀ ਸਾਹ ਲੈਣੀ ਆ ਹੋਰ ਘੰਟਾ ਘੰਟਾ ਇਹਨੂੰ ਐਂ ਕਰਦਾ ਰਹਿੰਦਾ ਸਵੈਟਰ ਸੁਣਨ ਵਾਲੀਆਂ ਤੈਨੂੰ ਜੇ ਇਹ ਪਤਾ ਲੱਗ ਜਾਏ ਤੂੰ ਮਿਸਤਰੀ ਨਾ ਬਣ ਜੇ ਉਹ ਮਿਸਤਰੀ ਤੇ ਮੈਂ ਬਣ ਜਾਣਾ ਜੇ ਤੇਰੀ ਨੀਤ ਨਾ ਮਾੜੀ ਹੁੰਦੀ ਕਿਉਂ ਬਾਲਟੇ ਚ ਗਾਈ ਗਿਆ ਕਦੋਂ ਦਾ ਮੈਂ ਤੇਰੇ ਮਗਰ ਪਿਆ ਕੇ ਮੈਨੂੰ ਵੀ ਠੇਕੇਦਾਰ ਬਣਾ ਲਿਆ ਓਏ ਮਿਸਤਰੀ ਬਣਨਾ ਸੌਖਾ ਵਾ ਮੈਂ 10 ਸਾਲ ਬਾਲਟੇ ਢੋਏ ਹੀ ਆਪਣੇ ਉਸਤਾਦ ਦੇ ਮਗਰ ਤੇ ਫੇਰ ਅਗਲੇ ਨੇ ਮੈਨੂੰ ਕੰਮ ਸਿਖਾਇਆ ਆਪਣੇ ਹੱਥ ਵੱਢ ਕੇ ਦੇਣੇ ਸੌਖੇ ਨਹੀਂ ਹੁੰਦੇ ਹੱਥ ਵੱਢ ਕੇ ਦੇਣਾ ਐਡਾ ਤੂੰ ਛੋਲੇ ਵਾਲਾ ਠਾਕਰ ਵੈਸੇ ਤੇ ਠੇਕੇਦਾਰਾ ਮੈਨੂੰ ਆਪਣੇ ਤੋਂ ਹੱਥ ਦੇ ਦੇਣਾ ਇਹਨਾਂ ਨਾਲ ਮੈਂ ਗੰਦੇ ਗੰਦੇ ਕੰਮ ਕਰਿਆ ਉਹ ਚੱਲ ਇਥੋਂ ਦਫਾ ਆ ਇਥੋਂ ਉਹਨੂੰ ਆਵਾਜ਼ ਮਾਰ ਨਿੱਕੇ ਨੂੰ ਉਹ ਬੱਜਰੀ ਲਿਆ ਇਹਦੇ 'ਚ ਭਰੀਏ ਗਾੜੀ ਉਹ ਨਿੱਕਿਆ ਲਿਆ ਬੱਜਰੀ ਤੇ ਤੂੰ ਹੀ ਲਿਆ ਤੇਰਾ ਮਣਕਾ ਟੁੱਟਾ ਵਾ ਠੇਕੇਦਾਰਾ ਇਹਦਾ ਮਣਕਾ ਨਹੀਂ ਇਹਦਾ ਦਿਲ ਟੁੱਟਾ ਵਾ ਦਿਲ ਟੁੱਟਾ ਵਾ ਓਏ ਆਹੋ ਠੇਕੇਦਾਰਾ ਕਿਸੇ ਤੇ ਭਰੋਸਾ ਆ ਕਰ ਲਿਆ ਇਹ ਭਰੋਸਾ ਤੋੜਤਾ ਤੇ ਦਿਲ ਵੀ ਨਾਲੇ ਟੁੱਟਣਾ ਸੀ ਫਿਰ ਤੇ ਲਿਆ ਬੱਜਰ ਭਰ ਦਿੰਦੇ ਤੇਰੇ ਦਿਲ 'ਚ ਓਏ ਤੇਰੇ ਬੱਜਰ ਭਰਿਆ ਸੂਤਰ ਨਹੀਂ ਆਉਣਾ ਇਹ ਹਿਜਰਾਂ ਦੇ ਰੋਗ ਆ ਇਹ ਤੇ ਹੁਣ ਨਾਲ ਹੀ ਜਾਣਗੇ ਇਹਦਾ ਤੇ ਫਿਰ ਕੋਈ ਇਲਾਜ ਨਹੀਂ ਇਹਦੇ ਉਹ ਵੈਸੇ ਠੇਕੇਦਾਰਾ ਬੰਦਾ ਇਸ਼ਕ ਨਾ ਕਰੇ ਨਸ਼ਾ ਕਰ ਲੇ ਉਹ ਸਹੀ ਓ ਕਿਉਂ ਨਸ਼ਾ ਕੋਈ ਕਰ ਲੇ ਉਹ ਗੁਰੂਆ ਨਸ਼ਾ ਛਡਾਊ ਕੈਂਪ ਤੇ ਹੈਗੇ ਆ ਨਾ ਬੰਦਾ ਉਹ ਕੈਂਪ 'ਚ ਜਾ ਕੇ ਛੱਡ ਆਉਂਦਾ ਵਾ ਇਹਦਾ ਤੇ ਸਾਲਾ ਕੋਈ ਕੈਂਪ ਵੀ ਨਹੀਂ ਲੱਗਦਾ ਬੰਦਾ ਕਿੱਥੇ ਜਾ ਕੇ ਛੱਡੇ ਵੱਡਾ ਤੂੰ ਰਾਂਝਾ ਲਾਟੂ ਮਾਰੂੰਗਾ ਨਿਆਣਾ ਨਾ ਵਿਗਾੜ ਦੀ ਕਿਸੇ ਦਾ ਨਾਲ ਉਹ ਜਾਓ ਜਾ ਕੇ ਕੰਮ ਕਰੋ ਕੋਈ ਨਹੀਂ ਆਪੇ ਹੋ ਜਾਂਦੇ ਹੁੰਦੇ ਠੀਕ ਦਰਦ ਦੁੱਧ ਸੀਰੀਅਸਲੀ ਮੈਂ ਬਹੁਤ ਫਨੀ ਵੀਡੀਓ ਦੇਖੀ ਆ ਮਗਰ ਬਾਈ ਹੁਣੀ ਜਿਹੜੇ ਗੱਲ ਕਰਦੇ ਆ ਜਿਹੜਾ ਤਰੀਕਾ ਵਾ ਉਹਨਾਂ ਦਾ ਉਹ 'ਚ ਇੱਕ ਇੱਕ ਮੈਸੇਜ ਵੀ ਬਹੁਤ ਘੈਂਟ ਦੇ ਦਿੰਦੇ ਕਈ ਗੱਲਾਂ ਗੱਲਾਂ ਦੇ ਵਿੱਚ ਮਗਰ ਬਾਈ ਹੁਣੀ ਗੱਲ ਬਹੁਤ ਘੈਂਟ ਕਰਦੇ ਉਹ ਗੱਲਾਂ ਤੋਂ ਹਾਸਾ ਆ ਜਾਂਦਾ ਵਾ ਭਾਵੇਂ ਬਾਈ ਹੁਣੀ ਪਿੱਛੇ ਮਿਊਜ਼ਿਕ ਹਾਸੇ ਵਾਲਾ ਬਹੁਤ ਘੱਟ ਲਾਉਂਦੇ ਆ
ਮਗਰ ਫਿਰ ਵੀ ਹਾਸਾ ਆ ਜਾਂਦਾ ਬਾਈ ਉਹਨਾਂ ਦੀ ਸਾਰੇ ਐਡਾ ਰੁ ਦਿਲ ਜਲੇ ਗੱਲਾਂ ਇੱਥੇ ਕਰੀ ਜਾਂਦੇ ਆ ਅੱਗੇ ਕੰਮ ਕਿਸੇ ਬੰਨੇ ਸੂਤਰ ਨਹੀਂ ਆਉਣ ਡਿਆ ਉਹਨੇ ਕਿਹਾ ਉੱਤੋਂ ਗੱਲੀ ਲਾਇਆ ਵਾ ਉਹ ਤੇਰਾ ਕੰਮ ਕਰਨ ਨੂੰ ਜੀ ਨਹੀਂ ਕਰਦਾ ਕਦੋਂ ਦਾ ਮੈਂ ਆਵਾਜ਼ਾਂ ਮਾਰਨ ਡਿਆ ਤੂੰ ਵੀ ਕੁਛ ਕਰ ਲੈ ਕੇ ਤੂੰ ਠੇਕੇਦਾਰ ਦਾ ਮੁੰਡਾ ਵਾ ਮੈਨੂੰ ਕਹੀ ਜਾਂਦਾ ਠੇਕੇਦਾਰਾ ਮੈਂ ਨਹੀਂ ਗੱਲ ਤੋਂ ਆਇਆ ਕਰਨਾ ਕਿਉਂ ਕੀ ਗੱਲ ਹੈ ਦੋ ਇੱਟਾਂ ਚੁੱਕਦਾ ਮੈਨੂੰ ਚਾਰ ਚਾਰ ਚੁਕਾਉਂਦਾ ਵਾ ਤੇ ਕੋਈ ਨਹੀਂ ਤੂੰ ਬਲੋ ਮਾਰਦਾ ਵਾ ਚਾਰ ਚੁੱਕਦਾ ਉਹਨੇ ਕੋਈ ਗੱਲ ਨਹੀਂ ਹੈ ਸ਼ਿਕਾਇਤਾਂ ਨਾ ਲਾ ਇੱਥੇ ਸਕੂਲੇ ਨਹੀਂ ਆਇਆ ਤੂੰ ਕੰਮ ਤੇ ਆ ਕੰਮ ਕਰਨ ਨੂੰ ਜੀ ਨਹੀਂ ਲਾਈ ਜਾਂਦਾ ਤੇਰੇ ਟਾਇਰ ਬੈਂਦੇ ਆ ਚੱਲ ਚੱਲ ਇਸੇ ਕਰਕੇ ਮੈਂ ਪੁਰਾਣੇ ਬੰਦੇ ਨਹੀਂ ਕੰਮ ਤੇ ਰੱਖਦਾ ਤੈਨੂੰ ਮੈਂ ਢਾ ਦੇਣਾ ਤੈਨੂੰ ਮੈਂ ਦੱਸਾਂ ਨਹੀਂ ਨਹੀਂ ਠੇਕੇਦਾਰਾ ਇਹ ਐਵੇਂ ਬੰਦਾ ਨਵਾਂ ਲਿਆਂਦਾ ਤੂੰ ਉਹਨੂੰ ਕੰਮ ਲੈ ਉਹਦੇ ਕੋਲੋਂ ਤੂੰ ਉਹਨੂੰ ਕੰਮ ਕਰਾਈ ਜਾਂਦਾ ਵਾਧੂ ਉਹਦੇ ਕੋਲੋਂ ਚੱਲ ਕੋਈ ਨੀ ਮਸਾਲਾ ਬਣਾਉਣ ਦੇ ਉਹਨੂੰ ਕੋਈ ਗੱਲ ਨੀ ਤੂੰ ਇੱਧਰ ਕੰਮ ਕਰ ਜਿਹੜਾ ਤੈਨੂੰ ਦੱਸਿਆ ਵਾ ਉਹ ਇੱਟ ਫੜਾ ਵੈਸੇ ਸਲਾ ਰਿਹਾ ਮੈਂ ਹਿਸਾਬ ਲਾਇਆ ਕੰਮ ਕਰਨ ਨੂੰ ਤੇਰਾ ਜੀ ਕਰਦਾ ਉਹ ਸਲਾਰਾ ਨੀ ਠੇਕੇਦਾਰਾ ਖਲਾਰਾ ਮੇਰਾ ਨਾਂ ਕਿੰਨੇ ਪਾਇਆ ਸੀ ਖਲਾਰਾ ਉਹ ਭਾਪੇ ਨੇ ਪਾਇਆ ਸੀ ਪਰ ਮੈਨੂੰ ਤੇ ਬਣਾ ਮਿਸਤਰੀ ਫਿਰ ਪਤਾ ਵੀ ਉਹ ਮਿਸਤਰੀ ਕਿੱਦਾਂ ਬਣਦਾ ਵਾ ਉਹ ਮੈਨੂੰ ਪਤਾ ਵਾ ਮਿਸੀਆਂ ਰੋਟੀਆਂ ਨਾਲ ਤਰੀ ਹੋਵੇ ਤੇ ਮਿਸਤਰੀ ਬੜੀ ਡੈਫੀਨੇਸ਼ਨ ਦੇਣ ਡਿਆ ਮਿਸਤਰੀ ਦੀ ਉਹ ਮਿਸਤਰੀਆਂ ਨੂੰ ਐਵੇਂ ਨਾ ਜਾਣੀ ਮਿਸਤਰੀ ਗੋ ਤੇ ਚੜਿਆ ਹੋਵੇ ਨਾ ਤੇ ਨਾਲ ਦੇ ਘਰ ਵਾਲੇ ਦੇ ਭਾਂਡੇ ਗਿਣੇ ਦਾ ਵੀ ਗੀਠੀ ਦੇ ਕਿੰਨੇ ਲੱਗੇ ਆ ਚੋਰੀਆਂ ਛੱਡੀਆਂ ਨੀ ਫਿਰ ਹਲੇ ਤੂੰ ਮੈਨੂੰ ਕਿੱਥੇ ਵੇਖ ਲਿਆ ਉਹ ਚੋਰੀਆਂ ਕਰਦਿਆਂ ਆ ਤੇ ਸੀ ਲਾਡੀ ਮਿਸਤਰੀ ਦੀ ਨਹੀਂ ਆ ਕਿਹੜੇ ਲਾਡੀ ਦੀ ਬਾਬੇ ਲਾਡੀ ਦੀ ਤੇ ਅਸੀਂ ਮਿਸਤਰੀ ਆਉਂਦਾ ਓਏ ਓ ਸਾਡਾ ਮਿਸਤਰੀਆਂ ਮਿਸਤਰੀਆਂ ਦਾ ਆਪਸ ਵਿੱਚ ਚੱਲਦਾ ਹੁੰਦਾ ਵਾ ਤੈਨੂੰ ਜਾਰਾ ਪਤਾ ਵਾ ਡੇਲੀ ਫੜਾ ਫਿਰ ਚੁੱਕ ਕੇ ਉਹ ਯਾਰ ਠੇਕੇਦਾਰਾ ਇਹ ਤੇ ਫੜ ਲੈ ਤੇ ਤੇਰੇ ਪੈਰਾਂ 'ਚ ਪਈ ਆ ਉਹ ਤੈਨੂੰ ਪਤਾ ਰਾਜ ਮਿਸਤਰੀ ਕਹਿੰਦੇ ਸਾਨੂੰ ਰਾਜ ਹੀ ਕਰੀਦਾ ਵਾ ਗਾਣੇ ਬਣਦੇ ਆ ਤੁਹਾਡੇ ਤੇ ਗਾਣੇ ਓਏ ਸਾਡੇ ਤੇ ਸ਼ੇਰ ਬਣਦਾ ਆ ਅੱਛਾ ਜੀ ਕਿਹੜੇ ਸ਼ੇਰ ਬਣਦੇ ਆਪਣੇ ਤੇ ਪੰਜਾਬੀ 'ਚ ਕਹਿੰਦੇ ਆ ਔਰਤ ਤੇ ਹਿੰਦੀ 'ਚ ਕਹਿੰਦੇ ਆ ਇਸਤਰੀ ਉਹ ਭਾਗਾਂ ਵਾਲੀਆਂ ਮਾਵਾਂ ਪੁੱਤ ਜਿਨ੍ਹਾਂ ਦੇ ਰਾਜ ਮਿਸਤਰੀ ਕਿੰਨੇ ਜੋੜਿਆ ਤੂੰ ਉਹ ਚੱਲ ਜੋੜ ਤੇ ਦਿੱਤਾ ਨਾ ਤੁਹਾਡੇ ਤੇ ਕੋਈ ਬਣਦਾ ਸ਼ੇਰ ਹੋਰ ਸਾਡੇ ਤੇ ਵੀ ਬਣੇ ਆ ਐਡਾ ਕਿਹੜਾ ਸ਼ਾਇਰ ਜਿਹੜਾ ਤੁਹਾਡੇ ਦੇ ਖੱਜਲ ਹੁੰਦਾ ਰਿਹਾ ਸੋਹਣਾ ਹੱਥ ਨਾ ਪੜੇ ਥੂ ਕੌੜੀ ਖੱਟੇ ਕਹਿਣ ਅੰਗੂਰ ਅੱਛਾ ਭਾਗਾਂ ਵਾਲੀਆਂ ਮਾਵਾਂ ਪੁੱਤ ਜਿਨ੍ਹਾਂ ਦੇ ਮਜ਼ਦੂਰ ਮਹਾ ਹੱਥ ਪੜਿਆ ਤੇਰਾ ਵੀ ਸ਼ੇਰ ਤੱਕ ਸਾੜੀ ਗਿਆ ਵਾ ਮੈਂ ਕਿਉਂ ਸੜਨਾ ਵਾ ਸਾੜੀ ਗਿਆ ਵਾ ਕਿ ਇਹਨਾਂ ਦੇ ਮਜ਼ਦੂਰਾਂ ਦੇ ਕਿਉਂ ਬਣ ਗਿਆ ਵਾ ਬੰਦਾ ਮਾੜੀ ਮੋਟੀ ਦਾਤ ਦਿੰਦਾ ਕਿ ਵਾਹ ਬਈ ਤੁਹਾਡੇ ਤੇ ਵੀ ਵਾਹ ਜੀ ਵਾਹ ਦਿੱਤੀ ਆ ਦਾਤ ਤੈਨੂੰ ਵਾਹ ਬਈ ਵਾਹ ਹੀ ਆ ਤੂੰ ਇਹਨਾਂ ਨੂੰ ਬੰਦੇ ਨਹੀਂ ਜੇ ਕਹਿੰਦੇ ਗੁਰੂਆ ਉਹ ਤੇ ਖਲੋਤਾ ਮੈਂ ਤੇ ਤੂੰ ਮੈਨੂੰ ਆਵਾਜ਼ ਮਾਰ ਕੇ ਕਹਾ ਕੇ ਡੇਲੀ ਫੜਾ ਗੁਰੂਆ ਤੁਸੀਂ ਤੇ ਸਾਨੂੰ ਖਪਾਉਂਦਾ ਹੀ ਬੜਾ ਜੇ ਉਹ ਗਾਣਾ ਸੁਣਿਆ ਇਹਨਾਂ ਜਿਹੜਾ ਸਾਡੇ ਤੇ ਬਣਿਆ ਸੀ ਕਿਹੜਾ ਆਪ ਰਹਿੰਦੇ ਆ ਬੈਠੇ ਮਜ਼ਦੂਰਾਂ ਨੂੰ ਬਹੁਤ ਸਤਾਉਣੇ ਆ ਅੱਛਾ ਸਾਡੇ ਛੋਟੇ ਛੋਟੇ ਜੇ ਸੰਦ ਤੇ ਕੋਠੀਆਂ ਵੱਡੀਆਂ ਪਾਉਣੇ ਆ ਤੇਰੇ ਗੁਰਦੇਵ ਨਮਾਣੇ ਦਾ ਨਹੀਂ ਗਾਣਾ ਉਹ ਜਿਹਦਾ ਮਰਜ਼ੀ ਆ ਹੈਗਾ ਦੇ ਮਿਸਤਰੀਆਂ ਦਾ ਹੀ ਆ ਨਾ ਠੀਕ ਆ ਭਰਾਵਾ ਹੁਣ ਤੂੰ ਬਹੁਤ ਗੱਲ ਫੜਦੇ ਯਾਰ ਇੱਕ ਦੂਜੇ ਦੀ ਯਾਰ ਸੱਚੀ ਉਹ ਡਿਫਰੈਂਟ ਆ ਦੇਖੋ ਇੱਕ ਜੁਗਤਾਂ ਹੁੰਦੀਆਂ ਵਾ ਇੱਕ ਜਿੱਦਾਂ ਕਾਕੂ ਮਾਣੀ ਹੋਣੀ ਬਾਈ ਹੋਣੀ ਵੀਡੀਓ ਬਣਾਉਂਦੇ ਆ ਉਹ ਇੱਕ ਡਿਫਰੈਂਟ ਆ ਮਗਰ ਆਹ ਚੀਜ਼ ਬਾਈ ਹੋਣੀ ਡਿਫਰੈਂਟ ਲੈ ਕੇ ਜਾ ਰਹੇ ਆ ਵੱਖਰੀ ਕਮੇਡੀ ਕਰ ਰਹੇ ਆ ਵੱਖਰੀਆਂ ਗੱਲਾਂ ਕਰ ਰਹੇ ਆ ਬਾਈ ਉਹਨੇ ਦੋਵਾਂ ਦਾ ਬਹੁਤ ਰਾਸ ਗੱਲ ਦੇਖੋ ਕਿੰਨੀ ਇੱਕ ਦੂਜੇ ਦੀ ਫੜਦੇ ਆ ਜਾਂ ਇੱਕ ਦੂਜੇ ਨੂੰ ਕਿੰਨੀ ਛੇਤੀ ਰਿਪਲਾਈ ਕਰਦੇ ਉਹ ਬਹੁਤ ਜ਼ਿਆਦਾ ਟਾਈਮਿੰਗ ਮਤਲਬ ਫਾਸਟ ਆ ਬਾਈ ਉਹਨਾਂ ਦੀ ਮਿਸਤਰੀ ਆ ਤੇ ਰੋਬ ਸਾਡੇ ਤੇ ਮਾਰਨਾ ਔਰ ਕਿਹਦੇ ਤੇ ਮਾਰਨਾ ਉਹ ਚੱਲ ਗਾ ਉਹਨੂੰ ਆਵਾਜ਼ ਮਾਰ ਤੇ ਗਾਂ ਕਰੋ ਓਏ ਮਸਾਲਾ ਲਿਆ ਓਏ ਚੱਲ ਫਿਰ ਗੋ ਕਰੋ ਲਿਆਓ ਫਿਰ ਗੋ ਕਰਨੀ ਲਿਆ ਠੇਕੇਦਾਰਾ ਦੇ ਦੇ ਉਹ ਇਹ ਕੀ ਕਰਨ ਡਿਆ ਵਾ ਆਪੇ ਕਹਿੰਦਾ ਗੋ ਹੋਇਓ ਤੇ ਸਫਾਈ ਆ ਧੋਣੇ ਨਹੀਂ ਆ ਸੰਦ ਛੁੱਟੀ ਨਹੀਂ ਹੋਗੀ ਛੁੱਟੀ ਨੂੰ ਉੜਾ ਕਾਲਾ ਵਾ ਤੂੰ ਛੁੱਟੀ ਨਹੀਂ ਹੋਗੀ ਓਏ ਉਹ ਦੂਜੀ ਗੋ ਕਹਿਣ ਡਿਆ ਵਾ ਪੈਡ ਕਰੋ ਪੈਡ ਪੜਿਆ ਕਿੰਨੀਆਂ ਵਾ ਜੇ ਪੜਿਆ ਹੁੰਦਾ ਤੇ ਠੇਕੇਦਾਰਾ ਤੇਰੇ ਮਗਰ ਹੀ ਖੱਜਲ ਹੁੰਦਾ ਬੈਠਾ ਹੁੰਦਾ ਹਾਂ ਕੁਰਸੀ ਤੇ ਤੈਨੂੰ ਵਿਹਲੇ ਨੂੰ ਬੈਠੇ ਨੂੰ ਮਿਲਣੀ ਸੀ ਤਨਖਾਹ ਹੈ ਉਹ ਕੁਰਸੀਆਂ ਵਾਲੇ ਵੀ ਮਜ਼ਦੂਰ ਹੀ ਆ ਕੋਈ ਕੁਰਸੀ ਤੇ ਬਹਿ ਕੇ ਕਰਨ ਡਿਆ ਕੋਈ ਓਦਾਂ ਕਰਨ ਡਿਆ ਕੰਮ ਨੀ ਕੋਈ ਵੀ ਮਾੜਾ ਹੁੰਦਾ ਆਪਣੇ ਕੰਮ ਨੂੰ ਮਾੜਾ ਨੀ ਕਦੀ ਵੀ ਗਿਣੀਦਾ
ਪਰ ਮੈਂ ਉਹ ਮਜ਼ਦੂਰ ਚਾਹੀਦਾ ਕੁਰਸੀ ਵਾਲਾ। ਤੈਨੂੰ ਇੱਥੇ ਕੁਰਸੀ ਡਾਦਾ ਮੈਂ ਹੁਣ ਕੁਰਸੀ ਵਾਲਾ ਮਜ਼ਦੂਰ ਚਾਹੀਦਾ। ਉਹ ਕੰਮ ਸਾਰੇ ਥੱਲਿਓਂ ਹੀ ਤਾਂ ਨੂੰ ਜਾਂਦੇ ਆ, ਉੱਤੋਂ ਵੀ ਕੋਈ ਠਾਣ ਆਉਂਦਾ ਵੇਖਿਆ ਹੀ ਆਉਂਦਾ। ਕੀ ਆਉਂਦਾ? ਮੀਂਹ ਮੀਂਹ ਆਉਂਦਾ। ਉਹ ਕੰਮ ਨੂੰ ਨੀ ਕਦੀ ਵੀ ਮਾੜਾ ਗਿਣੀਦਾ ਆਪਣੇ ਨੂੰ। ਓਏ ਆਹੋ ਠੀਕ ਆ ਗੁਰੂਆ, ਤੂੰ ਤੇ ਤੱਤਾ ਹੀ ਬੜਾ। ਉਹ ਨਿੱਕਿਆ ਲਿਆ ਮਸਾਲਾ। ਇਹਨੂੰ ਕਿੱਧਰ ਨਾ ਆਇਆ ਤੇ ਆਵਾਜ਼ ਵੀ ਨੀ ਸੁਣ ਡਿਆ। ਚੁੱਕੋ ਠੇਕੇਦਾਰ ਸਾਹਿਬ। ਓਏ ਆ ਕੀ ਉਹ ਤੈਨੂੰ ਦੂਜਾ ਮਸਾਲਾ ਕਿਹਾ ਵਾ, ਇਹਨੂੰ ਸੁੱਟ ਪਰੇ, ਇਹ ਕੀ ਕੁੜਿਆ ਸੈਂਸਰ ਹੋ ਜਾਣੀ ਆ ਤੈਨੂੰ। ਠੇਕੇਦਾਰਾ ਸੈਂਸਰ ਨਹੀਂ ਕੈਂਸਰ। ਤੇ ਮੈਂ ਗਾੜੀ ਬਣਾਈ ਆ, ਕੈਂਸਰ ਹੁੰਦੀ ਆ। ਤੇ ਇਹਨੂੰ ਕਿੰਨੀ ਦੀ ਸਮਝਾਇਆ ਗੰਦ ਜਾਂ ਨਾ ਖਾਇਆ ਕਰ, ਉਹ ਕੋਈ ਤਾਕਤ ਵਾਲੀ ਚੀਜ਼ ਖਾਇਆ ਕਰ, ਇਹਨਾਂ ਬਿਮਾਰੀਆਂ ਲੱਗਦੀਆਂ 100। ਸਹੀ ਗੱਲ ਆ। ਹੈਂ ਆ ਚੁੱਕਦਾ ਰੁਪਈਏ ਠੇਕੇਦਾਰਾ, ਇਹਨੂੰ ਘਿਓ ਲਿਆ ਦੇ। ਤੇ ਦਹਾਂ ਦਾ ਕਿਹੜਾ ਘਿਓ ਆਉਣਾ? ਭਾਵੇ ਜੋ ਮਰਜ਼ੀ ਆ ਬੰਦਾ ਪੂਰੀ ਸੀਪ ਲਾ ਕੇ ਗਿਆ। ਸਹੀ ਗੱਲ ਹੈ, ਤਾਕਤ ਵਾਲੀ ਕਿਹੜੀ ਚੀਜ਼ ਦਾਹ ਦੀ ਆਉਂਦੀ ਆ? ਕਹਿੰਦਾ ਕਹਿੰਦਾ ਦਾ ਹੋਰ ਪਾ ਦੇ ਅਗਲੇ ਪੁੜੀ ਲਿਆ ਕੇ ਦਈਏ। ਉਹ ਬਾਈ ਘੈਂਟ ਯਾਰ, ਬਹੁਤ ਵਧੀਆ ਯਾਰ, ਘੈਂਟ ਲੱਗੀ ਯਾਰ, ਕਮੇਡੀ ਬਹੁਤ ਘੈਂਟ ਕਰਦੇ ਬਾਈ ਜਿਹੜੀ, ਬਹੁਤ ਸੋਹਣੀਆਂ ਵੀਡੀਓ ਹੁੰਦੀਆਂ। ਅਤੇ ਆਪਾਂ ਰਿਐਕਸ਼ਨ ਲੈ ਕੇ ਆਉਂਦੇ ਰਿਹਾ ਕਰਾਂਗੇ। ਅੱਗੇ ਆਪਾਂ ਕਾਕੂ ਬਾੜੀ ਬਾਈ ਉਹਨਾਂ ਦੀ ਕਰਦੇ ਸੀ, ਕੈਂਡੀ ਬਾਈ ਉਹਨਾਂ ਦੀ ਕਰਦੇ ਸੀ, ਹੁਣ ਆਹ ਵੀ ਬਾਈ ਉਹਨਾਂ ਦੀ ਆਪਾਂ ਵੀਡੀਓ 'ਤੇ ਰਿਐਕਸ਼ਨ ਜ਼ਰੂਰ ਲੈ ਕੇ ਆਵਾ ਕਰਾਂਗੇ। ਬਾਕੀ ਪੁਰਾਣੀ ਇਹਨਾਂ ਦੀ ਵੀਡੀਓ ਬੜੀਆਂ ਘੈਂਟ ਘੈਂਟ ਆ, ਅਤੇ ਮੈਂ ਵੇਖੂੰਗਾ ਜੇ ਤਾਂ ਵਧੀਆ ਲੱਗੇ ਉੱਤੇ ਆਪਾਂ ਰਿਐਕਸ਼ਨ ਕਰਾਂਗੇ। ਬਾਕੀ ਸਪੋਰਟ ਕਰੋ, ਸ਼ੇਅਰ ਕਰੋ ਬਾਈ ਉਹਨਾਂ ਦੇ ਚੈਨਲ ਦੇ ਉੱਤੇ ਜਾਓ, ਪਿੰਡ ਦਾ ਰੇਡੀਓ ਚੈਨਲ ਬਾਈ ਉਹਨਾਂ ਦਾ ਨਾਮ ਆ, ਚੈਨਲ ਦਾ ਨਾਮ ਆ। ਬਾਕੀ ਮਿਲਦੇ ਹਾਂ ਜਲਦੀ ਨੈਕਸਟ ਵੀਡੀਓ। ਸਤਿ ਸ਼੍ਰੀ ਅਕਾਲ। ਬਾਏ ਬਾਏ।